ਹੁਣ ਜਿਹਨੇ ਪਿਛਲਾ ਪਾਰਟ ਨਹੀਂ ਦੇਖਿਆ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਉਸ ਦਿਨ ਦਾ ਸੈਕਿੰਡ ਪਾਰਟ ਆ ਤੇ ਆਪਣੇ ਮਿੱਤਰ ਦਾ ਆਇਆ ਸੀਗਾ ਪਾਰਸਲ ਤੇ ਉਸਨੇ ਬਿਲਡ ਕਰਾਉਣਾ ਆ ਪੀਸੀ। ਸੋ ਬਸ ਫਿਰ ਆਪਾਂ ਉਹੀ ਰਿਸੀਵ ਕੀਤਾ ਸੀ। ਆਪ ਤਾਂ ਚੰਡੀਗੜ੍ਹ ਘੁੰਮਣ ਗਿਆ ਸੀਗਾ। ਬਸ ਫਿਰ ਆਪਾਂ ਉਸਦੇ ਪਾਰਸਲ ਲਏ ਤੇ ਉਸ ਤੋਂ ਬਾਅਦ ਫਿਰ ਆਪਾਂ ਉਹਦੇ ਵੀਡੀਓਜ਼ ਵੀ ਬਣਾਈਆਂ, ਕਿਉਂਕਿ ਇੱਦਾਂ ਇਲੈਕਟ੍ਰੋਨਿਕ ਵਾਲੀਆਂ ਚੀਜ਼ਾਂ ਲਈ ਵੀਡੀਓ ਬਣਾਉਣੀ ਪੈਂਦੀ ਆ। ਬਾਅਦ 'ਚ ਫਿਰ ਕਈ ਰਿਟਰਨ ਕਰਨੇ ਪੈਂਦੇ ਆ। ਬਸ ਫਿਰ ਆਪਾਂ ਇਹਨਾਂ ਨੂੰ ਖੋਲ੍ਹ ਦਿੰਦੇ ਸੀਗੇ। ਫੀਲਿੰਗ ਇੱਦਾਂ ਦੀ ਆਉਂਦੀ ਸੀ। ਉਹਦਾ ਨਹੀਂ ਗਿਫਟ ਆਪਣਾ ਆਇਆ ਅਤੇ ਉਸਦਾ ਮੁੰਡੇ ਦਾ ਜਨਮ ਦਿਨ ਸੀਗਾ ਅਤੇ ਸਾਡੇ ਵੱਲੋਂ ਵਧਾਈਆਂ। ਫਿਰ ਉਹਦਾ ਸਮਾਨ ਆਇਆ ਸੀਗਾ, ਵਿੱਚ ਹਾਰਡ ਡਿਸਕ ਸੀਗੀ, ਕਾਫੀ ਕੁਛ ਸੀਗਾ। ਅਤੇ ਅਗਲੇ ਦਿਨ ਆਪਾਂ ਫਿਰ ਬਿਲਡ ਵੀ ਕਰਨ ਜਾਵਾਂਗੇ, ਕੋਈ ਨਾ ਟੈਨਸ਼ਨ ਨਾ ਲਵੋ। ਉਹਦਾ ਵੀ ਵਲੌਗ ਤੁਹਾਨੂੰ ਆਊਗਾ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ। ਬੱਸ ਵਿੱਚ ਇਹਨਾਂ ਨੇ ਬਹੁਤ ਵਧੀਆ ਸੇਫਟੀ ਦਿੱਤੀ ਸੀ। ਅਤੇ ਉਸ ਤੋਂ ਬਾਅਦ ਬਸ ਫਿਰ ਆਪਾਂ ਕੱਢਣ ਤੋਂ ਬਾਅਦ ਫਿਰ ਆਪਾਂ ਕੁਟੀਆ ਸਾਹਿਬ ਚਲੇ ਗਏ ਕਿ ਫਿਰ ਆਪਾਂ ਇੱਥੇ ਬੂਟਿਆਂ ਨੂੰ ਪਾਣੀ ਪਾਇਆ। ਸੋ ਇਸ ਗਾਇ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਾ ਕਮੈਂਟ ਕਰ ਦਿਓ। ਹੋਰ ਵਲੌਗਾਂ ਲਈ ਸਬਸਕ੍ਰਾਈਬ ਵੀ ਕਰ ਲਿਓ। ਬਾਏ ਬਾਏ।